this South Asian Media Group, Y Media. ਬ੍ਰੈਂਪਟਨ ਔਰ ਵੱਖ ਵੱਖ ਸ਼ਹਿਰਾਂ ਦੀ ਅਸੀਂ ਰਿਪੋਰਟ ਤੁਹਾਡੇ ਲਈ ਪੇਸ਼ ਕਰਾਂਗੇ। ਕੱਲ ਅਸੀਂ ਟ੍ਰਿਪ ਦੀ ਓਵਰਆਲ ਰਿਪੋਰਟ ਪੇਸ਼ ਕੀਤੀ ਸੀ, ਗ੍ਰੇਟਰ ਟੋਰਾਂਟੋ ਏਰੀਆ ਦੀ ਤੁਹਾਡੇ ਲਈ ਰਿਪੋਰਟ ਪੇਸ਼ ਕੀਤੀ ਸੀ ਕਿ ਰੀਅਲ ਸਟੇਟ ਦੀ ਕੀ ਤਾਜ਼ਾ ਸੂਰਤ ਹਾਲ ਹੈ। ਸੋ ਅੱਜ ਅਸੀਂ ਬ੍ਰੈਂਪਟਨ ਦੇ ਬਾਰੇ ਖਾਸ ਔਰ ਸਾਡੀ ਕੋਸ਼ਿਸ਼ ਹੋਏਗੀ ਰੋਜ਼ ਕੋਈ ਨਾ ਕੋਈ ਸ਼ਹਿਰ ਅਸੀਂ ਪਕੜ ਲਵਾਂਗੇ ਗ੍ਰੇਟਰ ਟੋਰਾਂਟੋ ਏਰੀਆ ਦਾ, ਅਲੱਗ ਅਲੱਗ ਕੇਟੋ ਵਿੱਚ ਕੀ ਹੈ, ਮਾਰਕਮ ਚ ਕੀ ਹਾਲਾਤ ਨੇ, ਸਕਾਰਬਰੋ, ਮਿਲਟਨ, ਮਿਸਿਸਾਗਾ। ਸੋ ਇੱਕ ਸ਼ਹਿਰ ਅਸੀਂ ਰੋਜ਼ ਪਕੜਾਂਗੇ ਔਰ ਰੋਜ਼ ਤੁਹਾਨੂੰ ਉਹਦੀ ਪੂਰੀ ਡਿਟੇਲ ਰਿਪੋਰਟ ਦਿਆ ਕਰਾਂਗੇ ਕਿ ਉੱਥੇ ਰੀਅਲ ਸਟੇਟ ਦੇ ਵਿੱਚ ਕੀ ਤਾਜ਼ਾ ਸੂਰਤ ਹਾਲ ਹੈ। ਅੱਜ ਅਸੀਂ ਸ਼ਹਿਰ ਜਿਹਦਾ ਜ਼ਿਕਰ ਕਰ ਰਹੇ ਹਾਂ ਬ੍ਰੈਂਪਟਨ ਦੇ ਬਾਰੇ ਗੱਲ ਕਰ ਰਹੇ ਹਾਂ। ਬ੍ਰੈਂਪਟਨ ਦੇ ਵਿੱਚ ਰੀਅਲ ਸਟੇਟ ਦੇ ਨੰਬਰ ਕੀ ਕਹਿੰਦੇ ਨੇ, ਕਿਆ ਬ੍ਰੈਂਪਟਨ ਦੇ ਵਿੱਚ ਘਰਾਂ ਦੀਆਂ ਕੀਮਤਾਂ ਵੱਧ ਰਹੀਆਂ ਨੇ ਜਾਂ ਘੱਟ ਰਹੀਆਂ ਨੇ, ਇਹ ਕੀ ਕਹਿ ਰਿਹਾ। ਬ੍ਰੈਂਪਟਨ ਦੇ ਵਿੱਚ ਘਰਾਂ ਦੀ ਕੀਮਤ ਵੈਸੇ ਲਗਭਗ ਸੇਮ ਹੈ, ਕੋਈ ਜ਼ਿਆਦਾ ਫਰਕ ਨਹੀਂ ਪਿਆ, ਲੇਕਿਨ ਥੋੜੀ ਜਿਹੀ ਪ੍ਰਾਈਸ ਬਹੁਤ ਹਲਕੀ ਜਿਹੀ ਘਟੀ ਹੈ। ਜੇ ਅੱਜ ਐਵਰੇਜ ਘਰ ਤੁਸੀਂ ਲੈਣਾ ਬ੍ਰੈਂਪਟਨ ਦੇ ਵਿੱਚ ਤਾਂ 1,000,000 ਡਾਲਰ ਹੈ, ਯਾਨੀ ਕਿ 10,03,000 ਡਾਲਰ ਇੱਕ ਐਵਰੇਜ ਕੀਮਤ ਹੈ ਮਾਰਚ 2024 ਦੇ ਵਿੱਚ। ਹੁਣ ਜੇ ਅਸੀਂ ਨੰਬਰ ਦੇਖੀਏ, ਇਹਨੂੰ ਕੰਪੇਅਰ ਕਰਦੇ ਹਾਂ ਜਰਾ, ਜੇ ਅਸੀਂ ਕੰਪੇਅਰ ਕਰੀਏ ਇਹਨੂੰ ਫੈਬਰੀ ਦੇ ਨਾਲ, ਫੈਬਰੀ ਤੋਂ ਕੀਮਤ ਘਟੀ ਹੈ 0.5%, ਯਾਨੀ ਕਿ ਓਵਰਆਲ ਅਸੀਂ ਗੱਲ ਕਰੀਏ ਕਿ ਜਿੱਥੇ ਫੈਬਰੀ ਦੇ ਵਿੱਚ ਜਿਹੜੀ ਕੀਮਤ 1,000,000 ਤੇ 8,000 ਸੀਗੀ, ਹੁਣ 5,000 ਡਾਲਰ ਘਟੀ ਹੈ ਤੇ 1,003,000 ਹੋ ਗਈ ਹੈ। ਇਹ ਜ਼ਿਆਦਾ ਨਹੀਂ, 5,000 ਡਾਲਰ ਸਮਝ ਲਓ ਕਿ ਐਵਰੇਜ ਘਰ 5,000 ਘਟ ਗਿਆ ਇੱਕ ਮਹੀਨੇ ਦੇ ਵਿੱਚ, ਫੈਬਰੀ ਔਰ ਮਾਰਚ ਵਿੱਚ। ਹੁਣ ਜਿਹੜਾ ਇਹਨੂੰ ਪਿਛਲੇ ਸਾਲ ਨਾਲ ਕੰਪੇਅਰ ਕਰ ਲੈਂਦੇ ਹਾਂ ਕਿ ਪਿਛਲੇ ਸਾਲ 2023 ਮਾਰਚ ਦੇ ਵਿੱਚ ਜੋ ਕੀਮਤ ਸੀਗੀ, ਅੱਜ 2024 ਮਾਰਚ ਦੇ ਵਿੱਚ ਬ੍ਰੈਂਪਟਨ ਦੇ ਵਿੱਚ ਕੀ ਹਾਲਾਤ ਹੈ, ਤੇ ਜ਼ਿਆਦਾ ਫਰਕ ਨਜ਼ਰ ਨਹੀਂ ਆ ਰਿਹਾ। $2,340 ਐਵਰੇਜ ਘਟੀ ਹੈ ਕੀਮਤ, ਯਾਨੀ ਕਿ ਪਿਛਲੇ ਸਾਲ 1,005,000 ਸੀਗੀ, ਹੁਣ 1,003,000 ਹੈ, ਤੋ ਜ਼ਿਆਦਾ ਕੋਈ ਫਰਕ ਇਹਦੇ ਵਿੱਚ ਨਹੀਂ ਹੈ। ਹੁਣ ਜਿਹੜਾ ਦੇਖਦੇ ਹਾਂ ਕਿ ਜੇ ਡਿਟੈਚ ਘਰ ਅੱਜ ਬ੍ਰੈਂਪਟਨ ਚ ਕਿਸੇ ਨੇ ਲੈਣਾ ਹੋਵੇ ਤਾਂ ਡਿਟੈਚ ਘਰ ਦੀ ਐਵਰੇਜ ਪ੍ਰਾਈਸ ਕੀ ਹੈ, 12 ਲੱਖ ਹੈ ਜੀ ਐਵਰੇਜ ਪ੍ਰਾਈਸ, 1.2 million ਐਵਰੇਜ ਪ੍ਰਾਈਸ ਡਿਟੈਚ ਹੋਮ ਦੀ, ਜੋ ਕਿ ਪਿਛਲੇ ਸਾਲ ਦੀ ਜੇ ਅਸੀਂ ਜਾਂ ਮੰਥ ਓਵਰ ਮੰਥ ਪਹਿਲਾਂ ਕਰ ਲੈਂਦੇ ਹਾਂ, ਮੰਥ ਓਵਰ ਮੰਥ ਗੱਲ ਕਰੀਏ ਤਾਂ ਤਕਰੀਬਨ 29,000 ਡਿਟੈਚ ਘਰ ਦੀ ਜਿਹੜੀ ਕੀਮਤ ਹੈ ਉਹ ਘਟੀ ਹੈ, 29,000 ਘਟ ਗਈ ਹੈ ਪਿਛਲੇ ਸਾਲ ਦੇ ਮੁਕਾਬਲੇ। ਔਰ ਜੇ ਅਸੀਂ ਗੱਲ ਕਰੀਏ ਈਅਰ ਓਵਰ ਈਅਰ, ਤੇ ਇਹ ਤਕਰੀਬਨ 42,000 ਜਿਹੜੀ ਪ੍ਰਾਈਸ ਹੈ ਉਹ ਇਹਦੀ ਘਟ ਗਈ ਹੈ। ਸੋ ਥੋੜੀ ਜਿਹੀ ਡਿਟੈਚ ਘਰਾਂ ਦੀ ਕੀਮਤ ਬਿਲਕੁਲ ਘਟੀ ਹੈ। ਔਰ ਜੇ ਅਸੀਂ ਗੱਲ ਕਰੀਏ ਸੈਮੀ ਡਿਟੈਚ ਦੀ ਅਸੀਂ ਗੱਲ ਕਰੀਏ, ਅੱਜ ਸੈਮੀ ਡਿਟੈਚ ਤਕਰੀਬਨ ਤੁਹਾਨੂੰ 9.5 ਲੱਖ ਦਾ ਬ੍ਰੈਂਪਟਨ ਦੇ ਵਿੱਚ ਸੈਮੀ ਡਿਟੈਚ ਘਰ ਮਿਲ ਜਾਏਗਾ। 959 ਹੈ ਜੀ ਐਗਜੈਕਟ, ਜੇ ਅਸੀਂ ਦੇਖੀਏ 959,000 ਸੈਮੀ ਡਿਟੈਚ ਘਰ ਹਲਕੇ ਜੇ ਉੱਪਰ ਗਏ ਨੇ, ਤਕਰੀਬਨ 7,000 ਮੰਥ ਓਵਰ ਮੰਥ ਹੈ ਔਰ ਪਿਛਲੇ ਸਾਲ ਦੇ ਮੁਕਾਬਲੇ ਤਕਰੀਬਨ $2,700 ਜ਼ਿਆਦਾ ਹੈ। ਸੋ ਬਹੁਤ ਹਲਕੀ ਜਿਹੀ ਇਨਕਰੀਜ਼ ਹੋਈ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈ, ਪਰ ਹਲਕਾ ਜਿਹਾ ਉੱਪਰ ਗਿਆ। ਇਸ ਤੋਂ ਇਲਾਵਾ ਜੇ ਅਸੀਂ ਟਾਊਨ ਹੋਮ ਦੀ ਗੱਲ ਕਰੀਏ ਤੇ ਟਾਊਨ ਹੋਮ ਅੱਜ ਤੁਹਾਨੂੰ ਬ੍ਰੈਂਪਟਨ ਦੇ ਵਿੱਚ ਜਿਹੜਾ ਉਹ 7,36,000 ਦਾ ਐਵਰੇਜ ਟਾਊਨ ਹੋਮ ਜਿਹੜਾ ਉਹ ਮਿਲ ਜਾਂਦਾ ਹੈਗਾ। ਔਰ ਜੇ ਅਸੀਂ ਗੱਲ ਕਰੀਏ ਕਿ ਇਹਦੀ ਕੀਮਤ ਉੱਪਰ ਗਈ ਹੈ ਜਾਂ ਥੱਲੇ, ਬਿਲਕੁਲ ਉੱਪਰ ਗਈ ਹੈਗੀ ਹੈ, ਤਕਰੀਬਨ ਜੇ ਅਸੀਂ ਮੰਥ ਓਵਰ ਮੰਥ ਗੱਲ ਕਰੀਏ ਤੇ 19,000 ਵੱਧ ਗਈ ਹੈ, ਟਾਊਨ ਹੋਮ ਥੋੜੇ ਜਿਹੇ ਉੱਪਰ ਜਾਣੇ ਸ਼ੁਰੂ ਹੋ ਗਏ ਨੇ। ਤੇ ਜੇ ਅਸੀਂ ਪਿਛਲੇ ਸਾਲ ਦੇ ਮੁਕਾਬਲੇ ਗੱਲ ਕਰੀਏ ਤਾਂ ਵੀ 7,500 ਦੇ ਆਸ ਪਾਸ ਪ੍ਰਾਈਸ ਉੱਪਰ ਚਲੀ ਗਈ ਹੈ। ਹੁਣ ਜੇ ਅਸੀਂ ਕੌਂਡੋ ਮਾਰਕੀਟ ਦੀ ਗੱਲ ਕਰੀਏ ਬ੍ਰੈਂਪਟਨ ਦੇ ਵਿੱਚ ਐਵਰੇਜ ਕੌਂਡੋ ਤੁਹਾਨੂੰ 5,74,000 ਡਾਲਰ ਦਾ ਮਿਲ ਜਾਏਗਾ। ਸੋ 5.5-6 ਲੱਖ ਡਾਲਰ ਦੇ ਆਸ ਪਾਸ ਤੁਹਾਨੂੰ ਐਵਰੇਜ ਕੌਂਡੋ ਬ੍ਰੈਂਪਟਨ ਚ ਹੈ ਔਰ ਇਹ ਦੀ ਪ੍ਰਾਈਸ ਜਿਹੜੀ ਹੈ ਕੌਂਡੋ ਦੀ ਵੀ ਹਲਕੀ ਜਿਹੀ ਉੱਪਰ ਜਾਣੀ ਸ਼ੁਰੂ ਹੋ ਗਈ ਹੈ। $16,000 ਮੰਥ ਟੂ ਮੰਥ ਇਨਕਰੀਜ਼ ਆ ਗਿਆ ਪਿਛਲੇ ਸਾਲ ਦੇ ਮੁਕਾਬਲੇ, ਤਕਰੀਬਨ $9,000 ਇਹ ਉੱਪਰ ਹੈ। ਬਿਗੇਸਟ ਸਾਊਥ ਏਸ਼ੀਅਨ ਮੀਡੀਆ ਗਰੁੱਪ, ਵਾਈ ਮੀਡੀਆ।